ਮੈਂ ਤਾਂ 7 ਸਾਲ ਰਵੀ ਸਟੂਡੀਓ ਨਾਲ ਆਇਆ। ਹਾਂਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ ਸਾਰੇ। ਅੱਜ ਆਪਾਂ ਫੇਰ ਖੇਤ ਆਏ ਸੀਗੇ ਤੇ ਮੈਂ ਤੁਹਾਨੂੰ ਬਹੁਤ ਦਿਖਾ ਰਹੀ ਖੇਤ ਖੂਤ ਤੇ ਆਪਣਾ ਫੇਰ ਅੱਜ ਬਿਗ ਸ਼ੋਅ ਆ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ। ਤੇ ਆਪਾਂ ਨੂੰ ਦੱਸੂਗਾ ਫੜਾ ਬਹੁਤ ਇਹ, ਇਹਨੂੰ ਮਾੜਾ ਮੋਟਾ ਟਰੈਕਟਰ ਵੀ ਆਉਂਦਾ ਚਲਾਉਣਾ ਤੇ ਪੈਲੀ ਪੁਲੀ ਵਾਹ ਲੈਂਦਾ ਇਹ। ਤੇ ਪਾਣੀ ਕਿੰਨਾ ਆਉਂਦਾ, ਲੈਟ ਲੂਟ ਕਿੰਨੀ ਕਿਵੇਂ ਆਏ? ਲੈਟ ਯਾਰ ਪਹਿਲਾਂ ਤਾਂ 8 ਘੰਟੇ ਆਉਂਦੀ ਸੀ, ਹੁਣ 4 ਹੋ ਗਈ। ਸ਼ਾਮ ਨੂੰ ਕਿੰਨੇ ਵਜੇ? ਸ਼ਾਮ ਨੂੰ ਫਿਰ 4 ਘੰਟੇ। ਹੁਣ ਤਾਂ ਮੋਟਰਾਂ ਦੋਆ ਖੋਲੂ ਪਾਣੀ ਨਾ। ਹਾਂ ਠੀਕ ਆ। ਤੇ ਪਾਣੀ ਵਾਰੀ ਕੋ ਕੀ ਹਿਸਾਬ ਆ? ਸ਼ਨੀਵਾਰ ਨੂੰ ਆ ਵਾਰੀ ਆਪਾਂ। ਕਿੰਨੇ ਸਵੇਰੇ ਕਿ ਸ਼ਾਮ ਨੂੰ? ਸ਼ਾਮ। ਠੀਕ ਆ, ਉਹ ਠੀਕ ਆ ਕਿ ਲੈ ਕੇ ਚੱਲਦੇ? ਤਾਇਆ ਪੂਰੇ ਚੱਬ ਕੱਢੀ ਆਉਂਦਾ ਕਿਵੇਂ? ਜੋਗੀ ਵਸਤੀ ਹੈਗੀ ਆ। ਹਾਂ ਉੱਥੇ ਹੈ ਕਿ ਜੋਗੀ ਰਹਿੰਦੇ, ਮਤਲਬ ਉਹ ਉੱਥੇ ਆ ਉੱਥੇ ਸਟੇਸ਼ਨ ਕੋਲੇ। ਗਰਮੀ ਬਹੁਤ ਆ ਯਾਰ। ਡਰਾਈਵਰ ਕੱਚਾ ਯਾਰ। ਕਿਵੇਂ? ਡਰਾਈਵਰ ਕੱਚਾ ਹੈ। ਕਿਉਂ? ਕਿ ਉੱਥੇ ਘਕਾਈ ਫਿਰਦਾ ਨਾ ਯਾਰ। ਦੂਰ ਲਾਉਂਦਾ ਹੈਂ? ਦੂਰ ਲਾਉਣੀ ਨਹੀਂ ਆਉਂਦੀ ਯਾਰ। ਤੂੰ ਵੜ ਮੜਾ ਆ ਯਾਰ, ਕੱਢ ਫਰਾਟੇ ਉਹਦੇ ਮੂਸੇ ਵਾਲਿਆਂ ਨੂੰ। ਫਰਾਟੇ ਆ ਤਾਂ ਹੈਂ। ਮੈਂ ਕਹਾਂ ਚੱਲ ਯਾਰ ਤੂੰ ਚੱਲ। ਸਤਿ ਸ੍ਰੀ ਅਕਾਲ ਜੀ। ਇਹ ਕੋਈ ਤੂੰ ਦਾ ਖਰਚਾ ਬਹੁਤ ਘੱਟ ਆ ਜੀ। ਜੋ ਉਹਦਾ ਲਿਆਂਦਾ ਸੀ ਕੱਲਾ ਤੇਲ ਬਦਲਾਈ ਦਾ ਜੀ, ਉਹ ਅੱਜ ਤੱਕ ਇਹਦਾ ਕੋਈ ਨਹੀਂ ਕੰਮ ਕਰਾਇਆ। ਠੀਕ ਆ। ਇਹ ਨਵਾਂ ਹੁਣ ਬਈ 8 ਲੱਖ ਦਾ ਬਈ। ਨਵਾਂ 8 ਲੱਖ ਦਾ ਨਾ। ਚੱਬ ਕੱਢੀ ਆਉਂਦਾ ਤੇਰਾ ਯਾਰ। ਆਪਾਂ ਪਹਿਲੀ ਵਾਰ ਆ ਚੁੱਕੇ ਹਾਂ ਤੇ ਹੁਣ ਆਪਾਂ ਘਰ ਨੂੰ ਚੱਲਾਂ। ਟਰੈਕਟਰ ਧੋ ਧਾ ਕੇ ਹੁਣ ਆਪਾਂ ਫਿਰ ਗੇੜੀ ਤੇ ਚੱਲਾਂਗੇ। ਐਵੇਂ ਬੋਲੀ ਨਾ, ਗੱਪ ਛੱਡੀ ਜਾਂਦਾ ਪਾਣੀ ਤਾਂ ਵਹੀ ਜਾਂਦਾ। ਆਹ ਮੁੰਡਾ ਆਪਣਾ ਰੁੱਸ ਕੇ ਚੱਲਿਆ, ਉਹ ਵੇਖੋ ਵੇਖੋ। ਓਏ ਤੋਬਾ ਲਈ ਆਇਆ ਯਾਰ, ਓਏ ਚਾਹ ਤੂੰ ਪੀਨੇ ਆਇਆ? ਆਇਆ ਤੈਨੂੰ ਕੰਡੇ ਤੇ ਕਰਦੇ ਮੇਰਾ। ਉਹ ਚੱਲਦੇ ਆ ਯਾਰ, ਗਰਮੀ ਬਹੁਤ ਆਪਣੀ। ਕੀ ਹੋਇਆ ਯਾਰ ਕਹਿ ਬੁਲਾ ਮਾੜਾ ਉਹਨੂੰ? ਓਏ ਆ ਜਾ, ਕੂਗੀ ਮਾਰ ਖਮਣੀ। ਓਏ ਆ ਜਾ, ਓਏ ਆ ਜਾ ਯਾਰ, ਮੰਨਦਾ ਹੀ ਨਹੀਂ ਯਾਰ।
ਲਸਕਾਦਾ ਬੁਰਾ ਕਿ ਨਹੀਂ ਚਿਬ ਕੱਢ ਤੇ ਮੈਂ ਹੁਣ ਵੇਖੋ ਚਮਕਦਾ ਤੁਸੀਂ ਮੇਰੇ ਵੀਰੋ ਪੂਰੇ ਕੁੜਤੇ ਛੁੜਤੇ ਪਾ ਕੇ ਫੋਟੋਆਂ ਖਿੱਚੀਆਂ ਜਾ ਰਹੀਆਂ ਵਧੀਆ ਕਹਿ ਦੇ ਉਸਤਾਦ ਦੀ ਠੀਕ ਆ ਕਹਿ ਦੇ ਬੰਪਰ ਨਾ ਬੰਦ ਧਿਆਨ ਨਾ ਮੜਾ ਆਏ ਬੁੱਟਰ ਵਾਲਾ ਅਰਸ਼ ਫੋਟੋ ਖਿੱਚਦਾ ਵੀਰੇ ਫੀਲਿੰਗ ਦਾ ਪੂਰੀ ਨਹੀਂ ਜਾਂਦਾ ਤੇਰਾ ਯਾਰ ਫੀਲਿੰਗ ਕਹਿੰਦਾ ਕਿਚ ਨੀ ਕਹਿੰਦਾ ਚਲ ਚਿਬ ਕੱਢ ਦੇ ਚਿਬ ਪੋਜ ਦੇਖੋ ਦੇਖ ਸਕਦੇ ਆ ਪੋਜ ਕਿਤਨੀ ਆਉਂਦੀ ਨੀ ਐਵੇਂ ਬੋਲੀ ਜਾਂਦਾ ਯਾਰ ਫੋਟੋਗ੍ਰਾਫੀ ਬਹੁਤ ਘੈਂਟ ਆ ਯਾਰ ਇਹਦੀ ਦੀਪ ਫੋਟੋਗ੍ਰਾਫੀ ਸੰਪਰਕ ਕਰੋ ਜੀ ਗਰਨੇਡ ਇਹ ਗਾਡਰ ਖੜਦਾ ਪੂਰੀ ਫੋਟੋ ਯਾਰ ਐਵੇਂ ਸਾਸਾ ਲਾ ਜਾਣੇ ਜੇ ਕਹਿੰਦੇ ਵਿਆਹ ਸ਼ਾਦੀਆਂ ਤੇ ਸੰਪਰਕ ਕਰੋ 99 87 00 77 ਫੋਟੋ ਤਾਂ ਬਹੁਤ ਘਣਾ ਤੁਹਾਡੀ ਬਹੁਤ ਬਹੁਤ ਧੰਨਵਾਦ ਜੀ ਠੀਕ ਆ